ਹੈਲੋ ਜੀ, ਸਵਾਗਤ ਹੈ ਤੁਹਾਡਾ ਸਾਡੇ ਦੇਸੀ ਕਿਚਨ ਚੈਨਲ ਦੇ ਵਿੱਚ। ਅੱਜ ਆਪਾਂ ਤੁਹਾਨੂੰ ਬਣਾਉਣੀ ਦੱਸ ਰਹੇ ਹਾਂ ਗ੍ਰੇਵੀ ਵਾਲੀ ਅਰਬੀ ਬਣਾਵਾਂਗੇ ਆਪਾਂ, ਜਿਹੜੀ ਕਿ ਬਣ ਕੇ ਬਹੁਤ ਵਧੀਆ ਟੇਸਟੀ ਤਿਆਰ ਹੁੰਦੀ ਆ, ਖਾਣ ਨੂੰ ਬਹੁਤ ਵਧੀਆ ਟੇਸਟ ਲੱਗਦੀ ਹੈ। ਤੇ ਆ ਆਪਾਂ ਅੱਧਾ ਕਿਲੋ ਅਰਬੀ ਲਈ ਸੀ, ਉਹਨੂੰ ਆਪਾਂ ਛਿੱਲ ਕੇ ਤੇ ਲੂਣ ਵਾਲੇ ਪਾਣੀ ਦੇ ਵਿੱਚ ਅੱਧਾ ਘੰਟਾ ਅਸੀਂ ਭੇਜ ਰੱਖ ਦਿੱਤਾ ਸੀਗਾ। ਤੇ ਬਾਅਦ ਦੇ ਵਿੱਚ ਅਸੀਂ ਇਹਨੂੰ ਧੋ ਲਿਆ ਸੀ, ਚੰਗੀ ਤਰ੍ਹਾਂ ਧੋ ਕੇ ਇਹਨੂੰ ਆਪਾਂ ਰੱਖ ਲਿਆ ਆ। ਤੇ ਇੱਕ ਕੋਲੀ ਆਪਾਂ ਦਹੀਂ ਦੀ ਲਈ ਆ, ਅੱਧੀ ਥੋੜੀ ਜਿਹੀ ਅਜਵਾਇਣ ਵਾ, ਜੀਰਾ, ਹਿੰਗ ਵਾ, ਇੱਕ ਟਮਾਟਰ, ਅਦਰਕ ਲਸਣ ਦਾ ਪੇਸਟ ਵਾ, ਵਿੱਚ ਹਰੀ ਮਿਰਚ ਵੀ ਨਾਲ ਹੀ ਕਰ ਲਈ ਆ, ਤੇ 2 ਪਿਆਜ਼ ਚੋਪ ਕੀਤੇ ਆ। ਪਹਿਲਾਂ ਆਪਾਂ ਅਰਬੀ ਨੂੰ ਥੋੜੀ ਜਿਹੀ ਹਲਦੀ ਪਾ ਲਾਂਗੇ, ਥੋੜਾ ਜਿਹਾ ਨਮਕ ਪਾ ਦੇਵਾਂਗੇ, ਥੋੜੀ ਜਿਹੀ ਲਾਲ ਮਿਰਚ। ਇਹਨੂੰ ਸਾਰੀ ਨੂੰ ਆਪਾਂ ਮਿਕਸ ਕਰ ਦਿਆਂਗੇ ਚੰਗੀ ਤਰ੍ਹਾਂ, ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਤੇ ਇੱਧਰ ਇੱਕ ਪਾਸੇ ਆਪਾਂ ਫਰਾਈ ਪੈਨ ਰੱਖ ਲਿਆ ਆ ਤੇ ਗੈਸ ਔਨ ਕਰ ਲਿਆ। ਆਪਾਂ ਸਰੋਂ ਦਾ ਤੇਲ ਪਾਵਾਂਗੇ ਇਹਦੇ ਵਿੱਚ। ਪਹਿਲਾਂ ਤੇਲ ਅਸੀਂ ਥੋੜਾ ਜ਼ਿਆਦਾ ਪਾਉਣਾ, ਕਿਉਂਕਿ ਅਰਬੀ ਨੂੰ ਜਿਹਨੂੰ ਨਮਕ ਮਸਾਲਾ ਮਿਰਚ ਲਗਾਈ ਆ ਉਹਨੂੰ ਪਹਿਲਾਂ ਆਪਾਂ ਫਰਾਈ ਕਰਾਂਗੇ, ਤੇਲ ਨੂੰ ਗਰਮ ਹੋਣ ਦਿਆਂਗੇ। ਇਹਨੂੰ ਕੱਟਣ ਦਾ ਤਰੀਕਾ ਤਾਂ ਨਹੀਂ ਹੁੰਦਾ, ਪਰ ਖਰੀਦਣ ਦਾ ਤਰੀਕਾ ਜ਼ਰੂਰ ਹੁੰਦਾ ਹੈ। ਜਦੋਂ ਅਸੀਂ ਅਰਬੀ ਲੈਂਦੇ ਆ ਤੇ ਅਰਬੀ ਹਮੇਸ਼ਾ ਗੱਠਾਂ ਵਾਲੀ ਨਹੀਂ ਲੈਣੀ ਹੈ। ਜਿੱਦਾਂ ਸਿੰਪਲ ਆਲੂਆਂ ਵਰਗੀ ਅਰਬੀ ਹੁੰਦੀ ਹੈ, ਉੱਦਾਂ ਇੱਕ ਸਾਫ਼ ਪਲੇਨ ਅਰਬੀ ਲੈਣੀ ਚਾਹੀਦੀ ਹੈ ਸਾਨੂੰ। ਉਹ ਬਣਦੀ ਵੀ ਬਹੁਤ ਵਧੀਆ, ਨਰਮ ਵੀ ਛੇਤੀ ਹੋ ਜਾਂਦੀ ਹੈ। ਜੇ ਅਸੀਂ ਗੱਠਾਂ ਵਾਲੀ ਲੈਂਦੇ ਹਾਂ ਤਾਂ ਉਹ ਗਲਦੀ ਨਹੀਂ ਹੈ, ਇਸ ਕਰਕੇ ਸਾਨੂੰ ਜਿਹੜੀ ਐਨ ਬਿਨਾਂ ਗੱਠਾਂ ਤੋਂ ਅਰਬੀ ਲੈਣੀ ਚਾਹੀਦੀ ਹੈ। ਤੇ ਇੱਧਰ ਸਾਡਾ ਤੇਲ ਗਰਮ ਹੋ ਗਿਆ, ਫਰਾਈ ਕਰ ਲਵਾਂਗੇ। ਇਹਨੂੰ ਆਪਾਂ ਨਰਮ ਹੋਣ ਤੱਕ ਲਈ ਇਹਨੂੰ ਆਪਾਂ ਫਰਾਈ ਕਰਨਾ ਹੈ ਚੰਗੀ ਤਰ੍ਹਾਂ। ਜਦੋਂ ਕ੍ਰਿਸਪੀ ਹੋ ਜਾਊਗੀ, ਨਰਮ ਹੋ ਜਾਊਗੀ, ਉਹਨਾਂ ਟਾਈਮ ਲਈ ਇਹਨੂੰ ਘੱਟੋ ਘੱਟ 10-15 ਮਿੰਟ ਲੱਗਣਗੇ ਇਹਨੂੰ ਫਰਾਈ ਹੋਣ ਲਈ। ਇਹਨੂੰ ਆਪਾਂ ਇਦਾਂ ਢੱਕ ਵੀ ਸਕਦੇ ਹਾਂ ਥੋੜੇ ਟਾਈਮ ਲਈ। ਉਹਦੇ ਨਾਲ ਕੀ ਹੁੰਦਾ, ਜਲਦੀ ਹੋ ਜਾਂਦੀ ਹੈ, ਇਹ ਨਰਮ ਹੋ ਜਾਂਦੀ ਹੈ ਤੇ ਫਰਾਈ ਵੀ ਛੇਤੀ ਹੋ ਜਾਂਦੀ ਹੈ। ਇਸ ਕਰਕੇ ਇਹਨੂੰ ਪਹਿਲਾਂ ਆਪਾਂ ਢੱਕ ਦਿਆਂਗੇ। ਗੈਸ ਅਸੀਂ ਥੋੜਾ ਮੀਡੀਅਮ ਕਰ ਦੇਣਾ ਹੈ, ਫੁੱਲ ਨਹੀਂ ਰੱਖਣਾ, ਬਿਲਕੁਲ ਘੱਟ ਵੀ ਨਹੀਂ ਕਰਨਾ ਹੈ, ਮੀਡੀਅਮ ਗੈਸ ਤੇ ਰੱਖਣਾ ਹੈ ਆਪਾਂ। 10-15 ਮਿੰਟ ਹੋ ਗਏ ਆ, ਦੇਖੋ ਫਰਾਈ ਹੋ ਗਈ ਆ। ਆ ਪਾਣੀ ਨੂੰ ਬਾਹਰ ਕੱਢ ਲਵਾਂਗੇ। ਜਦੋਂ ਇਹ ਨਰਮ ਹੋ ਜਾਵੇ, ਆਹ ਪਤਾ ਲੱਗ ਜਾਂਦਾ ਹੁੰਦਾ, ਚੈੱਕ ਕਰ ਲਈਦੀ ਹੈ ਕਿਸ ਚੀਜ਼ ਦੇ ਨਾਲ। ਤੇ ਨਰਮ ਹੋ ਗਈ ਹੈ, ਫਿਰ ਇਹਨੂੰ ਬਾਹਰ ਕੱਢ ਲਓ। ਆਪਾਂ ਉਸੇ ਤੇਲ ਦੇ ਵਿੱਚ ਥੋੜਾ ਤੇਲ ਵਿੱਚੋਂ ਕੱਢ ਲਿਆ ਅਸੀਂ। ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਜੀਰਾ, ਪਾ ਦਾਂਗੇ, ਹਿੰਗ ਪਾ ਦੇਵਾਂਗੇ ਥੋੜੀ ਜਿਹੀ। ਸਾਡਾ ਜੀਰਾ ਭੁੱਜ ਗਿਆ, ਹੁਣ ਆਪਾਂ ਪਿਆਜ਼ ਪਾ ਦਾਂਗੇ। ਤੇ ਨਾਲ ਹੀ ਆਪਾਂ ਥੋੜੀ ਜਿਹੀ ਅਜਵਾਇਣ ਸੀ ਉਹ ਪਾਤੀ ਹੈ। ਇਹਨੂੰ ਭੁੰਨ ਲਵਾਂਗੇ ਚੰਗੀ ਤਰ੍ਹਾਂ। ਗੈਸ ਆਪਾਂ ਹੁਣ ਫੁੱਲ ਕਰ ਲਵਾਂਗੇ। ਇਹਦਾ ਕੱਚਾਪਨ ਦੂਰ ਕਰਨਾ, ਸਮੈਲ ਜੋ ਪਿਆਜ਼ ਕੱਚੀ ਆ ਉਦੋਂ ਤੱਕ ਇਹਨੂੰ ਭੁੰਨਣਾ ਆ। ਥੋੜਾ ਹਲਕਾ ਬਰਾਊਨ ਹੋ ਜਾਵੇ, ਇਹ ਜ਼ਿਆਦਾ ਨਹੀਂ ਅਸੀਂ ਇਹਨੂੰ ਭੁੰਨਣਾ। ਲਸਣ ਅਦਰਕ ਦਾ ਪੇਸਟ ਪਾਤਾ ਵਿੱਚ, ਨਾਲ ਹੀ ਹਰੀ ਮਿਰਚ ਵਾ, ਧਨੀਆ ਪਾਊਡਰ ਪਾ ਦਿਆਂਗੇ। ਮਸਾਲੇ ਅਸੀਂ ਪਹਿਲਾਂ ਵੀ ਪਾਏ ਸੀ, ਤੇ ਘੱਟ ਹੀ ਪਾਵਾਂਗੇ। ਥੋੜਾ ਮਸਾਲਾ ਪਾਤਾ, हल्दी पाती है, नमक पाता,
ਤੇ ਹਰੀ ਮਿਰਚ ਅਸੀਂ ਪਾਈ ਆ, ਲਾਲ ਮਿਰਚ ਪਹਿਲਾਂ ਵੀ ਪਾਈ ਸੀ, ਇਸ ਕਰਕੇ ਅਸੀਂ ਹੁਣ ਲਾਲ ਮਿਰਚ ਨਹੀਂ ਪਾਵਾਂਗੇ। ਇਹਨੂੰ ਭੁੰਨ ਲਵਾਂਗੇ ਚੰਗੀ ਤਰ੍ਹਾਂ, 3-4 ਮਿੰਟ ਵਾਸਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਆਪਾਂ। ਜਦੋਂ ਮਸਾਲਾ ਆਪਣਾ ਤੇਲ ਛੱਡ ਦਊਗਾ ਉਸ ਤੋਂ ਬਾਅਦ ਆਪਾਂ ਟਮਾਟਰ ਪਾ ਦੇਵਾਂਗੇ ਵਿੱਚ। ਆਹ ਦੇਖੋ ਮਸਾਲੇ ਨੇ ਤੇਲ ਛੱਡ ਦਿੱਤਾ ਹੈ, ਭੁੱਜ ਗਿਆ। ਹੁਣ ਇਹਦੇ ਵਿੱਚ ਆਪਾਂ ਟਮਾਟਰ ਐਡ ਕਰ ਦਾਂਗੇ। ਇਹਨੂੰ ਆਪਾਂ 2-3 ਮਿੰਟ ਵਾਸਤੇ ਢੱਕ ਦਿਆਂਗੇ ਤਾਂ ਕਿ ਸਾਰੇ ਟਮਾਟਰ ਜਿਹੜੇ ਉਹ ਨਰਮ ਹੋ ਜਾਣ। ਆਹ ਦੇਖੋ ਟਮਾਟਰ ਸਾਡੇ ਆ ਨਰਮ ਹੋ ਗਏ ਆ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਦਾਂਗੇ। ਆਪਾਂ ਜਿਹੜਾ ਇੱਕ ਦਹੀਂ ਦੀ ਕੋਲੀ ਲਈ ਸੀਗੀ ਉਹ ਵਿੱਚ ਪਾ ਦਿਆਂਗੇ ਇਹਦੇ। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ ਹੈ। ਚੰਗੀ ਤਰ੍ਹਾਂ ਇਹਨੂੰ ਗਰਮ ਕਰਨਾ ਹੈ ਆਪਾਂ। ਜੇ ਤੁਸੀਂ ਜ਼ਿਆਦਾ ਗ੍ਰੇਵੀ ਰੱਖਣਾ ਚਾਹੁੰਦੇ ਆ ਤਾਂ ਤਰੀ ਲਾ ਸਕਦੇ ਆ, ਪਰ ਅਸੀਂ ਜ਼ਿਆਦਾ ਗ੍ਰੇਵੀ 'ਚ ਨਹੀਂ ਰੱਖਣੀ ਹੈ, ਠੀਕ ਹੈ ਮਤਲਬ ਹੋਵੇ। ਇਹਨੂੰ 2-3 ਮਿੰਟ ਵਾਸਤੇ ਆਪਾਂ ਇੱਦਾਂ ਰਿੱਝ ਲੈਣ ਦਿਆਂਗੇ ਚੰਗੀ ਤਰ੍ਹਾਂ। ਹੁਣ ਆਪਾਂ ਅਰਬੀ ਜਿਹੜੀ ਸੀ ਸਾਰੀ ਪਾ ਦਿਆਂਗੇ ਵਿੱਚ। ਜੇ ਤੁਸੀਂ ਇਸਦਾ ਦੀ ਮਤਲਬ ਖਾਣੇ ਚਾਹੁੰਦੇ ਆ, ਤਰੀਕੇ ਦੀ ਬਣਾਉਣਾ ਚਾਹੁੰਦੇ ਆ, ਇਸੇ ਜ਼ਿਆਦਾ ਤਰੀ ਨਹੀਂ ਰੱਖਣੀ ਹੈ ਇੰਨੀ ਗ੍ਰੇਵੀ ਦੇ ਵਿੱਚ, ਤਾਂ ਇੰਨੀ ਕੀ ਬਹੁਤ ਵਧੀਆ ਲੱਗਦੀ ਹੈ। ਜੇ ਜ਼ਿਆਦਾ ਤੁਸੀਂ ਗ੍ਰੇਵੀ 'ਚ ਰੱਖਣਾ ਚਾਹੁੰਦੇ ਤਾਂ ਥੋੜ੍ਹਾ ਜਿਹਾ ਪਾਣੀ ਵਿੱਚ ਐਡ ਕਰ ਸਕਦੇ ਹੋ। ਇਹਨੂੰ ਆਪਾਂ ਗੈਸ ਘੱਟ ਕਰ ਦੇਵਾਂਗੇ ਤਾਂ 2-3 ਮਿੰਟ ਵਾਸਤੇ ਇਹਨੂੰ ਆਪਾਂ ਇਹਦੇ ਵਿੱਚ ਮਸਾਲੇ ਚੰਗੀ ਤਰ੍ਹਾਂ ਰਚ ਜਾਣ। ਆ ਦੇਖੋ ਜੀ, ਅਸੀਂ ਤਾਂ ਡਰਾਈ ਬਣਾਈ ਹੈ। ਜੇ ਤੁਸੀਂ ਗ੍ਰੇਵੀ ਵਾਲੀ ਬਣਾਉਣਾ ਚਾਹੁੰਦੇ ਆ ਤਾਂ ਉੱਦਾਂ ਦੀ ਬਣਾ ਸਕਦੇ ਆ। ਆ ਬਣ ਗਈ। ਆਪਾਂ ਹੁਣ ਗੈਸ ਬੰਦ ਕਰ ਦਿਆਂਗੇ। ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗਦੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਜ਼ਰੂਰ ਦਿਓ, ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਤੁਹਾਨੂੰ ਅਗਲੀ ਰੈਸਪੀ ਦੇ ਵਿੱਚ। ਅਸੀਂ ਇੱਕ ਬਾਉਲ ਦੇ ਵਿੱਚ ਪਾਤੀ ਹੈ। ਆ ਦੇਖੋ ਕਿੰਨੀ ਸੋਹਣੀ ਨਰਮ ਪੈ ਗਈ ਹੈ ਇਹ। ਤੁਸੀਂ ਇਸ ਤਰ੍ਹਾਂ ਬਣਾਇਓ, ਬਹੁਤ ਟੇਸਟੀ ਬਣਦੀ ਹੈ।